ਜੇ ਬੁਖਾਰ ਜਿਹੜਾ ਬੰਦੇ ਨੂੰ ਪੁਰਾਣੇ ਤੋਂ ਪੁਰਾਣਾ ਬੁਖਾਰ ਜਿਹੜਾ ਅਗਰ ਤੇਜ਼ ਹੋ ਜਾਏ ਤਾਂ ਉਸ ਨੂੰ ਟੀਕੇ ਦਵਾਉਣ ਜਾਂ ਹੋਰ ਚੀਜ਼ਾਂ ਲੈਣ ਨਾਲੋਂ ਉਹਨੂੰ ਪਾਣੀ ਦੀਆਂ ਪੱਟੀਆਂ ਦਾ ਉਹ ਗਿੱਲਾ ਜਿਹੜਾ ਕੱਪੜਾ ਕਰਕੇ ਉਹ ਜਿਸਮ ਉੱਤੇ ਫਿਰ ਜ਼ਿਆਦਾ ਪਾਣੀ ਪੀਓ ਉਹਨੂੰ ਉਹਦੇ ਨਾਲ ਬੁਖਾਰ ਲਓ। ਅਜਵੈਣ ਜਿਹੜੀ ਉਹ ਇੱਕ ਤੋਲਾ ਅਜਵੈਣ ਸ਼ਾਮ ਨੂੰ ਕੱਚੇ ਭਾਂਡੇ 'ਤੇ ਆਉਂਦੇ ਹੋ ਔਰ ਉਹਨੂੰ ਸੁਬਾਹ ਛਾਣ ਕੇ ਅਤੇ ਉਹ ਕਲੰਜੀ ਦੇ 10-12 ਕਤਰੇ ਜਿਹੜੇ ਨੇ ਕਲੰਜੀ ਦੇ ਤੇਲ ਦੇ ਉਹ ਵਿੱਚ ਸੁੱਟ ਕੇ ਪੀਓ। ਪੁਰਾਣੇ ਤੋਂ ਪੁਰਾਣਾ ਬੁਖਾਰ ਜਿਹੜਾ ਉਹ 10-15 ਦਿਨ ਦੇ ਵਿੱਚ ਉਹ ਸੁਬਾਹ ਸੁਬਾਹ ਪੀ ਲਓ। ਇੱਕ ਤੋਲਾ ਅਜਵੈਣ ਜਿਹੜੀ ਉਹ ਰਾਤ ਨੂੰ ਭਿਉਂ ਦੇਣੀ ਹੈ, ਸੁਬਾਹ ਉਹਨੂੰ ਛਾਣ ਕੇ ਵਿੱਚ ਕਤਰੇ 10-12 ਕਤਰੇ ਕਲੰਜੀ ਦੇ ਤੇਲ ਦੇ ਪਾ ਕੇ ਪੀਓ। ਪੁਰਾਣੇ ਤੋਂ ਪੁਰਾਣਾ ਬੁਖਾਰ ਜਿਹੜਾ ਅੱਲਾ ਕਰੀਮ ਦੀ ਰਹਿਮਤ ਦੇ ਨਾਲ ਉਹ ਖਤਮ ਹੋ ਜਾਏਗਾ।